मेरी कोशिश रहती है कि आम जे जो रियल लाइफ तो रिलेटेड करेक्टेड होगा ना, जिसमें किस्मत थी मेरा फ्रेंड है उसकी लाइफ तो थॉट इंस्पायर्ड है। गुडिया पटोले, जैसमिन सैंडलर ते उदी सिस्टर उन्हें दादी उन्हें दी लाइफ तो। जदों मैं गुरनाम नूं भी मिली सी, मतलब कि ओए मैं डायमंड वाले मुंडे नूं मिली आ। मैं कई बार सोचता कि कई बार कोई बंदे थोड़ी लाइफ से सही आ जाते हैं टाइम टू टाइम, जो थोड़ा गाइड कर रहे हैं। शायद जगदीप सिद्धू मेरी लाइफ से ना होता हूँ तक मैं 5-6 फिल्मों का पड़ाका पवा लिया। बहुत सारे लोग यहोजे है कि जिन्हों मैं पता ही नहीं किन्ने को फोन किए है ना कि यार कुछ सुन लो, कुछ मिल लो, कुछ कर लो, है ना। मेरी दिलजीत भाई नाल भी जी पहली मुलाकात सी कोई बहुत ही वधिया नहीं सी। एक तो वैसे ही स्क्रिप्ट ठीक ठाक सी, उत्तों मैं सुनाई इन्नी वधिया मतलब बहुत ही माड़ी है ना, तो दिलजीत भाई ने भी लगे होना यार मैं क्यों सद लिया है ना, कौन है ये। सब्सक्राइब करो साडा YouTube चैनल पंजाबी मीनिया ते अपने फोन ते नवीं वीडियोस देखन दे लई हिट करो बेल आइकन। सत श्री अकाल जी, पंजाबी मीनिया देख रहे सारे दर्शकों का एक बार फिर तो वेलकम है जी। पंजाब च ना वोटियां दे सिर्फ दो ही चाह हुंदे है, एक तो मुंडा सोहना होवे ते दूजा सुरखी बिंदी लै दे। तो पर जिहड़ी इस मेरे नाल वोटियां मैं मिलान जा रही हां ना, उहदा एक होर चाह है कि मुंडा मैनू कनेडा भी लै जाए। समझ गए होने जी मैं गल कर रही हूँ आने वाली पिक्चर सुरखी बिंदी की। तो मेरे नाल स्टारकास्ट जुड़ चुकी है, मेरे नाल ने पिक्चर की लीड एक्ट्रेस सरगुन मेहता, डायरेक्टर जगदीप सिद्धू जी, लीड एक्टर गुरनाम भुल्लर जी। वेलकम टू पंजाबी मीडिया। हेलो जी, हेलो, सत श्री अकाल। की हाल चाल ने, ठीक ने सारे? जगदीप जी थोड़े तो स्टार्ट करते हैं। तुसी हर बार ना अपनी डायरेक्शन ते कहानियां दे थ्रू ना एक बड़ी डिफरेंट जी सिनेमा, बड़ा डिफरेंट जी एक स्टोरी, बड़ा डिफरेंट क्रिएट करते हो एक सिनेरियो जिहा। तो मतलब जिमें गल कर लाँ किस्मत दे शिवे ते बाणी की गल कर लाँ, जिमें गुडिया पटोले की दोवें भैनों की जर्नी की गल करा, या मैं छड़ा तो छड़े की दुनिया की ही गल करा, कि चलो आप सुरखी बिंदी दी इन दोनों सोहने जे करैक्टर्स सुखी तो उन्होंने गल करिए, थॉट मतलब इस ये पिछले थॉट तुम कितों लैके आते हो, ये थॉट्स कितों आते हैं, सोच की होंगी ये पिछे? ऐसा कुछ मतलब ऐ तो है नहीं जी कोई बहुत। मेरी कोशिश रहती है कि आम जे जो रियल लाइफ तो रिलेटेड करैक्टर हो ना, जो कितों ना कितों देखे हो तुम, कितों ना कितने इंस्पायर्ड हो। जिमें किस्मत थी मेरा फ्रेंड है उसकी लाइफ तो उसका थॉट इंस्पायर्ड है। गुडिया पटोले, जैसमिन सैंडलर ते उसकी सिस्टर उन्होंने दादी उन्होंने लाइफ तो, मतलब जो उन्होंने स्नैपचैट उन्होंने आपस की कैमिस्ट्री देखी है ना उस तो इंस्पायर्ड है। तो मतलब कितों ना कितों जो रियल लाइफ तुम देखा है, जो आम जे करैक्टर है निका जैलदार की जी दादी है उन्होंने, मेरी पड़दादी का करैक्टर मैं देखा उन्होंने बचपन तो, ते वो कितने ना कितने थोड़े जहन च होंगे है। तो उन्होंने चीज़ों मतलब ताकि लोग रिलेट कर, मेरी कोशिश ये रहती है कि करैक्टर कितने ना कितने रिलेटिबिलिटी रहे। तो आम जी लाइफ चो ही देख के इंस्पायर्ड किए हैं। ये स्क्रिप्ट रुपिंदर ने लिखी है, बट वो मेरे स्टाइल दी है, मैनू पसंद सी बहुत कि यार मैं ये मतलब ग्रीडी सी मैं कि ये फिल्म मैं करा, तो मैं स्क्रिप्ट ले ली उतो। सरगुन जी की हाल है? बहुत सोहने लग रहे हो पहली गल तो। थैंक यू जी। तो मैं थोड़ा दसना चाहनी हाँ, तुम साढ़े पंजाबी मीडिया के वन ऑफ द मोस्ट व्यूड एक्ट्रेस, थोड़ा लोग बहुत पसंद करते हैं देखना चैनल पर, बहुत चार है लोगों को देखने का हर। थैंक यू जी। तो सरगुन सारे पास्यों इन्ना प्यार मिलता है पिक्चरों भी तो थोड़ू भी, तुम फ्लैटर्ड नहीं हो जाते कि मैनेज करते हो लोगों का इन्ना ज़्यादा प्यार जरा आता रहा है इंस्टाग्राम पर हर जगह? मैंने तो सच्ची अजे तक भी जो कोई मैं मैं कितने जानी हाँ तो कोई मैं पहचानता ना, मैंने लगता हाय मैं जानते हैं। मैं जो मतलब मैं एक्ट्रेस बन भी गई थी ना, तो भी मैं लोगों की फैन बहुत वड्डी सी, मतलब लोगों को होंगे ना जैसे मेरे बहुत सारे दोस्त है ना, उन्होंने पूछो तुम कि फैन हो, नहीं कि मैं तो हूँ भी मतलब मैं तो फैन वाली फीलिंग ही रही हूँ। मैं लगता जो मैं गुरनाम को भी मिली सी, मतलब कि मैं डायमंड वाले मुंडे को मिली हाँ, मैनू तो मतलब मैं आंदा भी नहीं। मैं ये तो भी एक बार पूछा क्या, मैं सोचा कि आ उ है जी अंग्रेज वाली तुम करें, मैं फीलिंग आँदी है तो फ्लैटरी का तो कोई सीन ही नहीं मेरे नाम। अच्छा, तो गुरनाम थोड़े लिए मेरा सवाल यह है कि 2018 जो चढ़िया सी तुम सच्ची सच्ची रब तो की मंगया सी? मतलब पहले आंदे गाना ब्लॉकबस्टर चला गया, फिर गाणियां ते फिल्मां दी लाइन, मतलब सब कुछ इन्ना थोड़े लिए वधिया वधिया आई जा रहा सी। ते मेरा मतलब मैं पूछांगी थानू कि जदों फिल्मां भी आ रही सी ते की सोच के किन्ना को डिफिकल्ट सीगा एक वधिया स्क्रिप्ट सिलेक्ट करना ते उस स्क्रिप्ट राही अपना डेब्यू करना, किन्ना डिफिकल्ट रहा वो प्रोसेस? फिल्मां जी मेरा पहला एक गाना वधिया चलिया सीगा रख ली प्यार नाल जिवें मर्जी, उदों तों ही मैनूं कई फिल्मां दे ऑफर्स आउणे शुरू हो गए सीगे, पर उदों मेरे नाल मेरी टीम ने मेरी
ਮਤਲਬ ਬਹੁਤ ਇੰਪੋਰਟੈਂਟ ਰੋਲ ਪਲੇ ਕੀਤਾ ਜਸਵੀਰ ਬਾਈ ਸਾਡੀ ਜਸ ਰੈਕਡ ਤੋਂ, ਅਤੇ ਵੀਰੇ ਨੇ ਮੈਨੂੰ ਕੋਈ ਮਾੜੀ ਫਿਲਮ ਨਹੀਂ ਉਦੋਂ ਕਰਨ ਦਿੱਤੀ। ਜਦੋਂ ਡਾਇਮੰਡ ਤੋਂ ਬਾਅਦ ਫਿਰ ਆਲਮੋਸਟ ਹਰ ਇੱਕ ਦਾ ਹੀ ਫੋਨ ਆਇਆ ਇੰਡਸਟਰੀ ਤੋਂ, ਅਤੇ ਜਿਹੜੇ ਵੀ ਡਾਇਰੈਕਟਰਸ ਨੇ ਜਿਹੜੇ ਸਕ੍ਰਿਪਟ ਰਾਈਟਰਸ ਨੇ, ਅਤੇ ਉਦੋਂ ਫਿਰ ਲੱਕੀਲੀ ਮੈਂ ਵੀਰੇ ਨੇ ਮੈਨੂੰ ਵੀਰੇ ਹੋਰਾਂ ਨੂੰ ਮਿਲਿਆ, ਐਮੀ ਵੀਰੇ ਨੂੰ ਮਿਲਿਆ, ਅਤੇ ਫਿਰ ਜਦੋਂ ਵੀਰੇ ਨੇ ਮੈਨੂੰ ਫਾਈਨਲ ਕੀਤਾ ਵੀ ਆਪਾਂ ਫਿਲਮ ਕਰ ਰਹੇ ਹਾਂ, ਉਦੋਂ ਡਾਇਮੰਡ ਆਏ ਨੂੰ ਡੇਢ ਕੁ ਮਹੀਨਾ ਹੋਇਆ ਸੀ, ਡੇਢ ਦੋ ਮਹੀਨੇ ਹੋਏ ਸੀ, ਉਹ ਮਤਲਬ ਫੈਬ ਐਂਡ ਮਾਰਚ ਸਟਾਰਟਿੰਗ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ 6-7 ਮਹੀਨੇ ਕੋਈ ਹੋਰ ਬਹੁਤ ਫਿਲਮਾਂ ਆਈਆਂ, ਮੈਂ ਕੋਈ ਫਿਲਮ ਨਹੀਂ ਸਾਈਨ ਕੀਤੀ। ਫਿਰ ਮੈਨੂੰ ਇਹ ਸੀਗਾ ਵੀ ਪਹਿਲਾਂ ਵੀਰੇ ਵਾਲੀ ਫਿਲਮ ਗੁੱਡੀਆਂ ਪਟੋਲੇ ਹੋਵੇ, ਉਦੋਂ ਫਿਰ ਮੈਨੂੰ ਇਹ ਸੀ ਕਿ ਚੰਗਾ, ਕਿਉਂਕਿ ਵੀਰੇ ਨੇ ਬਹੁਤ ਐਕਸਪੀਰੀਅੰਸ ਆ, ਪਹਿਲਾਂ ਕਈ ਫਿਲਮਾਂ ਕੀਤੀਆਂ ਸੀ ਜਿਹੜੀਆਂ ਸਾਡੇ ਸਾਹਮਣੇ ਸਾਰਿਆਂ ਨੇ, ਤਾਂ ਫਿਰ ਮੈਨੂੰ ਇਹ ਸੀਗਾ ਕਿ ਹੁਣ ਇੱਕ ਵਾਰੀ ਮਤਲਬ ਡੈਬਿਊ ਸਹੀ ਤਰੀਕੇ ਨਾਲ ਹੋ ਜਾਵੇ। ਔਰ ਉਦੋਂ ਵੀਰੇ ਨੇ ਵੀ ਮੈਨੂੰ ਬਹੁਤ ਗਾਈਡ ਕੀਤਾ ਹਰ ਪੁਆਇੰਟ 'ਤੇ ਕਿ ਤੇਰੀਆਂ ਪਹਿਲੀਆਂ 2-3 ਫਿਲਮਾਂ ਠੀਕ ਪੈਣੀਆਂ ਚਾਹੀਦੀਆਂ। ਮੈਂ ਕਈ ਵਾਰੀ ਸੋਚਦਾ ਕਿ ਕਈ ਵਾਰੀ ਕੋਈ ਬੰਦੇ ਤੁਹਾਡੀ ਲਾਈਫ 'ਚ ਸਹੀ ਆ ਜਾਂਦੇ ਆ, ਟਾਈਮ ਟੂ ਟਾਈਮ ਜਿਹੜੇ ਤੁਹਾਨੂੰ ਗਾਈਡ ਕਰਦੇ ਰਹਿੰਦੇ ਆ। ਸ਼ਾਇਦ ਜਗਦੀਪ ਸਿੱਧੂ ਮੇਰੀ ਲਾਈਫ 'ਚ ਨਾ ਹੁੰਦਾ, ਹੁਣ ਤੱਕ ਮੈਂ 5 ਫਿਲਮਾਂ ਦਾ ਪੜਾਕਾ ਪਵਾ ਲਿਆ। ਅਤੇ ਉਹਦੇ ਲਈ ਆਪਾਂ ਕੰਗਰੈਚੁਲੇਟ ਵੀ ਕਰਾਂਗੇ, ਤੁਹਾਡੀ ਫਿਲਮਸ ਬਹੁਤ ਵਧੀਆ, ਮਤਲਬ ਗੁੱਡੀਆਂ ਪਟੋਲੇ ਦਾ ਬਹੁਤ ਹੀ ਜ਼ਿਆਦਾ ਪਿਆਰ ਬਟੋਰਿਆ ਹੈ। ਜਗਦੀਪ ਜੀ, ਜੇ ਆਪਾਂ ਸਾਲ ਕੁ ਪਹਿਲਾਂ ਦਾ ਚੱਕੀਏ ਨਾ, ਸਾਲ ਕੁ ਪਹਿਲਾਂ ਦੀ ਗੱਲ ਕਰੀਏ, ਜਦੋਂ ਕਿਸਮਤ ਵੀ ਰਿਲੀਜ਼ ਨਹੀਂ ਹੋਈ ਸੀ, ਉਸ ਤੋਂ ਪਹਿਲਾਂ ਤੁਹਾਡੇ ਕੋਲ ਸਿਰਫ ਨਿੱਕਾ ਵਾਲੀ ਸੀਰੀਜ਼ ਸੀਗੀ, ਅਤੇ ਤੁਹਾਡੀਆਂ ਫਿਲਮਾਂ ਜਿਵੇਂ ਹਰਜੀਤਾ ਜਾਂ ਸੱਗੀ ਦੀ ਗੱਲ ਕਰ ਲਈਏ, ਫਿਲਮਾਂ ਬਹੁਤ ਵਧੀਆ ਸੀਗੀਆਂ, ਹਰਜੀਤਾ ਨੈਸ਼ਨਲ ਅਵਾਰਡ ਵੀ ਜਿੱਤੀ, ਕੰਗਰੈਚੁਲੇਸ਼ਨਸ ਉਹਦੇ ਲਈ, ਬਟ ਬਾਕਸ ਆਫਿਸ 'ਤੇ ਉਹ ਕੁਝ ਵਧੀਆ ਨਹੀਂ ਕਰ ਪਾਈਆਂ ਸੀਗੀਆਂ। ਇੰਡਸਟਰੀ 'ਚ ਨਾ ਲੋਕਾਂ ਨੂੰ ਕਾਫੀ ਡਾਊਟ ਸੀਗਾ, ਕਾਫੀ ਚਰਚੇ ਸੀਗੇ ਇਸ ਗੱਲ ਦੇ ਤੁਹਾਡੇ ਉੱਤੇ, ਜਿਵੇਂ ਇਨ ਸ਼ੋਰਟ ਹੀ ਕਹਿਣਾ, ਲੋਕਾਂ ਨੂੰ ਕਾਫੀ ਡਾਊਟ ਸੀ, ਪਰ ਫਿਰ ਉਸ ਤੋਂ ਬਾਅਦ ਕਿਸਮਤ ਆਈ, ਗੁੱਡੀਆਂ ਪਟੋਲੇ ਆਈ, ਤੁਹਾਡੀ ਛੜਾ ਆਈ, ਪਿਕਚਰਸ ਤੁਹਾਡੀਆਂ ਟੋਪ 5 ਜਾਂ ਟੋਪ 5, 4, 6 ਤੇ ਵੀ ਹਾਈ ਗਰੋਸਰਸ ਵੀ ਰਹੀਆਂ ਨੇ। ਉਸ ਤੋਂ ਬਾਅਦ ਜਿਹਨਾਂ ਲੋਕਾਂ ਨੂੰ ਤੁਹਾਡੇ ਉੱਤੇ ਡਾਊਟ ਸੀਗਾ, ਉਹਨਾਂ ਦੇ ਕਿੰਨੇ ਕੁ ਡਾਊਟਸ ਕਲੀਅਰ ਹੋਏ ਸੀ? ਤੁਸੀਂ ਕਿਹਨਾਂ ਕਿਹਨਾਂ ਨੂੰ ਸਵਾਲ ਫਿਰ ਵਾਪਸ ਜਵਾਬ ਦਿੱਤੇ ਸੀਗੇ ਕਿ ਹੁਣ ਦੇਖ ਲਓ ਤੁਸੀਂ ਮੇਰੇ 'ਤੇ ਉਸ ਟਾਈਮ 'ਤੇ ਬੜਾ ਸ਼ੱਕ ਕਰਦੇ ਸੀ, ਅਤੇ ਹੁਣ ਦੇਖੋ ਮੈਂ ਤੁਹਾਡੇ ਸਾਰਿਆਂ ਦੇ ਸ਼ੱਕ ਕਲੀਅਰ ਕੀਤੇ, ਮੇਰੀ ਫਿਲਮਾਂ ਨੇ ਤੁਹਾਡੇ ਸਾਰਿਆਂ ਦੇ ਡਾਊਟਸ ਕਲੀਅਰ ਕੀਤੇ? ਨਹੀਂ, ਵਾਪਸ ਤਾਂ ਕਿਸੇ ਨੂੰ ਕੀ ਜਵਾਬ ਦੇਣਾ ਸੀਗਾ, ਬਟ ਮਤਲਬ ਹਾਂ, ਇਹ ਚੀਜ਼ ਹੁੰਦੀ ਹੈ ਤੁਹਾਨੂੰ ਕਿ ਮੈਂ ਸੋਚਦਾ ਹੁੰਦਾ ਕਿ ਜਸਟ ਸਰਕਲ ਹੈ, ਲਾਈਫ ਦਾ ਸਰਕਲ ਹੈ, ਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੈ ਕਿ ਜਿਨ੍ਹਾਂ ਨੂੰ ਮੈਂ ਪਤਾ ਹੀ ਨਹੀਂ ਕਿੰਨੇ ਕੁ ਫੋਨ ਕੀਤੇ ਹੈ, ਹੈ ਨਾ, ਕਿ ਯਾਰ ਕੁਛ ਸੁਣ ਲਓ, ਕੁਛ ਮਿਲ ਲਓ, ਕੁਛ ਕਰ ਲਓ, ਹੈ ਨਾ, ਅਤੇ ਸਡਨਲੀ ਤੁਹਾਨੂੰ ਉਹਨਾਂ ਲੋਕਾਂ ਦੇ ਵਾਪਸ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ। ਔਰ ਉਹਨਾਂ ਲੋਕਾਂ ਨੂੰ ਹੋ ਸਕਦਾ ਕਿ ਮਤਲਬ ਹੋ ਸਕਦਾ ਕਿ ਕਨਫਰਮ ਹੈ, ਕੁਛ ਨੂੰ ਤਾਂ ਯਾਦ ਵੀ ਨਹੀਂ ਹੋਣਾ ਕਿ ਯਾਰ ਇਹ ਬੰਦਾ ਮੈਨੂੰ ਕਦੇ ਫੋਨ ਕਰਦਾ ਹੋਣਾ ਜਾਂ ਮੈਨੂੰ ਮਿਲਦਾ ਹੋਣਾ, ਬਟ ਉਹ ਤੁਹਾਡੀ ਸਕਸੈਸ ਦਾ ਪਾਰਟ ਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਗਰੋ ਕਰਦੇ ਹੈ। ਡੈਫੀਨੇਟਲੀ ਉਦੋਂ ਸ਼ਾਇਦ ਮੇਰੇ 'ਚ ਕੁਛ ਕਮੀਆਂ ਹੋਣੀਆਂ, ਮੈਂ ਉਨਾ ਵਧੀਆ ਰਾਈਟਰ ਨਹੀਂ ਹੋਣਾ, ਇੱਕ ਟਾਈਮ ਲੱਗ ਕੇ ਬੰਦਾ ਮੈਚੋਰ ਹੁੰਦਾ ਔਰ ਗਰੋਥ ਹੁੰਦੀ ਹੈ। ਅਤੇ ਮੇਰੀ ਦਿਲਜੀਤ ਬਾਈ ਨਾਲ ਵੀ ਜਿਹੜੀ ਪਹਿਲੀ ਮੁਲਾਕਾਤ ਸੀ ਉਹ ਕੋਈ ਬਹੁਤੀ ਵਧੀਆ ਨਹੀਂ ਸੀ, ਸੋ ਉਹਨਾਂ ਨੂੰ ਵੀ ਪਤਾ ਨਹੀਂ, ਮੈਨੂੰ 100% ਸ਼ੋਰ ਹੈ ਕਿ ਉਹਨਾਂ ਨੂੰ ਯਾਦ ਨਹੀਂ ਹੋਣਾ, ਹੈ ਨਾ, ਉਹਨਾਂ ਨੇ ਕਦੇ ਜ਼ਿਕਰ ਵੀ ਨਹੀਂ ਕੀਤਾ। ਐਕਚੁਲੀ ਉਹਨਾਂ ਨੂੰ ਮੈਂ ਇੱਕ ਸਕ੍ਰਿਪਟ ਸੁਣਾਉਣ ਲਈ ਕਿਸੇ ਨੇ ਮੈਨੂੰ ਵਾਇਆ ਮੈਂ ਲੁਧਿਆਣਾ ਗਿਆ ਸੀਗਾ, ਅਤੇ ਲੁਧਿਆਣਾ ਪਹੁੰਚਿਆ ਅਤੇ ਉਹਨਾਂ ਦਾ ਮਤਲਬ ਕੋਈ ਇੱਕਦਮ ਕੋਈ ਸ਼ੋਅ ਆ ਗਿਆ ਉਹਨਾਂ ਕੋਲ, ਮਤਲਬ ਪਹਿਲਾਂ ਪਲਾਨਿੰਗ 'ਚ ਨਹੀਂ ਸੀਗਾ, ਬਟ ਜਿਵੇਂ ਕਿਸੇ ਵੱਡੇ ਬੰਦੇ ਦਾ ਸ਼ੋਅ ਸੀਗਾ ਤਾਂ ਉਹਨਾਂ ਨੂੰ ਕਰਨਾ ਪੈ ਗਿਆ ਇੱਕਦਮ, ਅਤੇ ਮੈਂ ਗਿਆ, ਹੁਣ ਉਹ ਫੋਨ ਨਹੀਂ ਚੱਕ ਰਹੇ, ਉਹ ਆਪਣੇ ਸ਼ੋਅ ਦੀ ਤਿਆਰੀ ਸੀਗੇ, ਅਤੇ ਉਹਨਾਂ ਦੇ ਮੈਂ ਆਫਿਸ ਪਤਾ ਸੀ, ਆਫਿਸ ਪਹੁੰਚ ਗਿਆ ਅਤੇ ਆਫਿਸ ਮੈਨੇਜਰ ਨਾਲ ਗੱਲ ਹੋਈ, ਉਹ ਕਹਿੰਦਾ ਵੀ ਬਾਈ ਨਾਲ ਤਾਂ ਗੱਲ ਹੋ ਨਹੀਂ ਰਹੀ, ਜਿਵੇਂ ਗੱਲ ਹੁੰਦੀ ਹੈ ਤੁਹਾਨੂੰ ਦੱਸਦੇ, ਅਤੇ ਮੈਂ ਆਫਿਸ ਦੇ ਬਾਹਰ ਬੈਠਾ ਵੇਟ ਵੂਟ ਕਰ ਰਿਹਾ। ਫਿਰ ਗੱਲ ਹੋਈ ਤਾਂ ਕਹਿੰਦੇ ਵੀ ਤੁਸੀਂ ਸ਼ੋਅ ਤੋਂ ਬਾਅਦ ਮਿਲਣਗੇ, ਅਤੇ ਤੁਸੀਂ ਵੇਟ ਕਰ ਲਓ, ਅਤੇ ਸ਼ੋਅ 10-11 ਵਜੇ ਖਤਮ ਹੋਣਾ, ਅਤੇ ਅਸੀਂ ਹੋਟਲ ਦੇ ਉਹਨਾਂ ਦੇ ਆਫਿਸ ਦੇ ਨਾਲ ਹੀ ਇੱਕ ਹੋਟਲ 'ਚ ਉੱਥੇ ਕਮਰਾ ਲੈ ਲਿਆ, ਹੈ ਨਾ, ਵੀ ਚਲੋ ਠੀਕ ਹੈ। ਫਿਰ ਵੇਟ ਹੁੰਦੀ ਰਹੀ ਵੀ ਸ਼ੋਅ ਖਤਮ ਹੋਊਗਾ ਅਤੇ ਜਿਸ ਦਾ ਆਉਣਗੇ, ਹੈ ਨਾ, ਅਤੇ ਫਿਰ ਉਹ ਸ਼ੋਅ 'ਤੇ ਜਿਵੇਂ ਕਰਾਊਡ ਕਰੂਡ ਹੈ ਲਾਸਟ 'ਚ ਹੋ ਜਾਂਦਾ, ਉਹ ਭੱਜਣਾ ਸੀ, ਸੋ ਉੱਥੋਂ ਨਿਕਲ ਗਏ, ਅਤੇ ਉਦੋਂ ਵੀ ਨਰੇਸ਼ਨ ਨਹੀਂ ਹੋ ਪਾਇਆ। ਫਿਰ ਉਹ ਕਹਿੰਦੇ ਵੀ ਸਵੇਰੇ ਨਰੇਸ਼ਨ ਹੋਊਗਾ, ਵੀ ਸਵੇਰੇ 7 ਵਜੇ ਬਾਈ ਬ੍ਰੇਕਫਾਸਟ 'ਤੇ ਤੁਹਾਡੇ ਕੋਲ ਆ ਜਾਣਗੇ, ਅਤੇ ਸਵੇਰੇ ਨਰੇਸ਼ਨ ਹੋਊਗਾ, ਅਤੇ ਉਹ ਸਵੇਰੇ ਵੀ ਨਹੀਂ ਆਏ, ਹੈ ਨਾ, ਲੇਟ ਉੱਠੇ ਹੋਣੇ ਜਾਂ ਲੇਟ ਸੁੱਤੇ ਹੋਣੇ ਜੋ ਵੀ ਹੈ। ਫਿਰ ਲੁਧਿਆਣਾ ਤੋਂ ਬਾਈ ਨੇ ਕਹਿੰਦਾ ਵੀ ਮੈਂ ਚੰਡੀਗੜ੍ਹ ਜਾਣਾ, ਬੰਬੇ ਦੀ ਫਲਾਈਟ ਹੈ ਮੇਰੀ, ਅਤੇ ਆਪਾਂ ਰਸਤੇ 'ਚ ਸਟੋਰੀ ਸੁਣ ਲੈਂਦੇ ਹਾਂ, ਠੀਕ। ਅਤੇ ਅਸੀਂ ਰਸਤੇ 'ਚ ਮੈਂ ਉਹਨਾਂ ਨੂੰ ਲੁਧਿਆਣਾ ਤੋਂ ਮਤਲਬ ਚੰਡੀਗੜ੍ਹ ਤਾਂ ਸਟੋਰੀ ਸੁਣਾਈ ਸੀ, ਔਰ ਮੈਨੂੰ ਉਹ ਬਹੁਤੀ ਕੋਈ ਬਹੁਤ ਜ਼ਿਆਦਾ ਵਧੀਆ ਸਕ੍ਰਿਪਟ ਨਹੀਂ ਸੀਗੀ ਮੈਨੂੰ ਆਪ ਪਤਾ ਹੈ। ਔਰ ਇੱਕ ਤੁਸੀਂ ਪਹਿਲੀ ਵਾਰ ਕਿਸੇ ਨੂੰ ਮਿਲ ਰਹੇ ਹੋ, ਹੈ ਨਾ, ਕਿਸੇ ਆਰਟਿਸਟ ਨੂੰ, ਸਿਚੁਏਸ਼ਨ ਇੰਨੀ ਔਕਵਰਡ ਜੀ ਸੀਗੀ, ਇੱਕ ਤਾਂ ਵੈਸੇ ਹੀ ਸਕ੍ਰਿਪਟ ਠੀਕ ਠਾਕ ਸੀ, ਉੱਤੋਂ ਮੈਂ ਸੁਣਾਈ ਇੰਨੀ ਵਧੀਆ, ਮਤਲਬ ਬਹੁਤ ਹੀ ਮਾੜੀ, ਹੈ ਨਾ, ਤਾਂ ਦਿਲਜੀਤ ਬਾਈ ਨੂੰ ਵੀ ਲੱਗਿਆ ਹੋਣਾ ਯਾਰ ਮੈਂ ਇਹਨੂੰ ਕਿਉਂ ਸੱਦ ਲਿਆ, ਹੈ ਨਾ, ਕੌਣ ਹੈ ਇਹ, ਸੋ ਅਤੇ ਉਹਨਾਂ ਨੇ ਸੁਣੀ, ਕਹਿੰਦੇ ਠੀਕ ਹੈ ਜੀ ਦੱਸਦੇ ਹਾਂ, ਫਿਰ ਕੀ ਦੱਸਣਾ ਸੀ, ਉਹ ਵਧੀਆ ਹੀ ਨਹੀਂ ਸੀਗੀ। ਸੋ ਹਰ ਹੁੰਦਾ ਕਿ ਤੁਸੀਂ ਕਿਤੇ ਨਾ ਕਿਤੇ ਆਪ ਵੀ ਉਹਨਾਂ 'ਚ ਟਾਈਮਾਂ 'ਚ ਪ੍ਰਿਪੇਅਰ ਨਹੀਂ ਹੁੰਦੇ, ਪਰ ਜਿਵੇਂ ਜਿਵੇਂ ਤੁਸੀਂ ਚੰਗਾ ਕੰਮ ਕਰਦੇ ਹੋ, ਹਰ ਬੰਦਾ ਚੰਗੇ ਕੰਮ ਨੂੰ ਐਪਰੀਸ਼ੀਏਟ ਕਰ
ਔਰ ਫਿਰ ਛੜੇ ਲਈ ਮੈਨੂੰ ਜਾਣਾ ਹੀ ਨਹੀਂ ਪਿਆ ਬਾਈ ਦਾ ਆਪ ਹੀ ਫੋਨ ਆਇਆ ਕਿ ਯਾਰ ਆਪਾਂ ਫਿਲਮ ਕਰਦੇ ਹਾਂ ਸੋ ਟਾਈਮ ਟਾਈਮ ਦੀ ਗੱਲ ਟਾਈਮ ਟਾਈਮ ਦੀ ਗੱਲ ਹੈ ਇੱਕ ਉਹ ਟਾਈਮ ਸੀਗਾ ਜਦੋਂ ਨਿੱਕਾ ਸੀਰੀਜ਼ ਅਤੇ ਹੋਰ ਕੁਛ ਸੀਗਾ ਨਹੀਂ ਪਰ ਹੁਣ ਤੁਹਾਨੂੰ ਮਤਲਬ ਦ ਬੈਸਟ ਡਾਇਰੈਕਟਰ ਕਿਹਾ ਜਾਂਦਾ ਆਪਣੀ ਇੰਡਸਟਰੀ ਦਾ